ਮੇਰਾ ਬਾਜਾਂ ਵੱਲ ਪ੍ਰਤੱਖ ਬਹਿ ਕੇ ਸਿਰ ਤੇ ਹੱਥ ਰੱਖੇ ਤੇ ਸੇਵਾ ਲਵੇ, ਸੇਵਾ ਉਹਨੇ ਹੀ ਲੈਣੀ। ਪਹਿਲਾ ਜੀ ਲੌਂਗ ਜਾਪ, ਜਿਹਨੂੰ ਮਹਾਂਪੁਰਸ਼ ਖੋਜੀ ਬੈਖਰੀ ਜਾਪ ਗਈ। ਦੂਜਾ ਹੈ ਪ੍ਰਲੌਂਗ, ਇਹਨੂੰ ਮਹਾਂਪੁਰਸ਼ਾਂ ਨੇ ਖੋਜੀਆਂ ਨੇ ਮੱਧਮਾ, ਇਹਦਾ ਨਾਂ ਹੈ ਮੱਧਮਾ। ਪ੍ਰਲੌਂਗ ਜਾ ਭਾਵ ਮੱਧਮਾ ਜਾ, ਮੱਧਮ ਤੇ ਆ ਗਿਆ, ਵਿਖਰਣ ਤੋਂ ਹੁਣ ਮੱਧਮ ਤੇ ਆ ਗਿਆ ਮੱਧਮਾ। ਇਹਦਾ ਤੀਜਾ ਨਾਂ ਪ੍ਰਲੌਂਗ ਜਾ ਵੀ ਕਹਿੰਦੇ, ਮੱਧਮਾ ਵੀ। ਇਹਨੂੰ ਕਹਿੰਦੇ ਨੇ ਜਾਪ ਕੰਠ ਚ ਆ ਗਿਆ, ਕੰਠ ਆਖੋ ਸਤਨਾਮ, ਆ ਕੰਠ ਬੁੱਲ ਵੀ ਨਹੀਂ ਹਿਲਦੇ। ਕੁਝ ਖੋਜੀਆਂ ਨੇ ਲਿਖਿਆ ਜਵਾਨ ਹਿਲਦੀ, ਕੁਝ ਨੇ ਲਿਖਿਆ ਜਵਾਨ ਉਹ ਥੋੜੀ ਹਿਲਦੀ, ਆਵਾਜ਼ ਨਹੀਂ ਆਉਂਦੀ। ਹੁਣ ਸਾਰੇ ਚੈੱਕ ਕਰੋ ਇਹ ਦੂਜੀ ਅਵਸਥਾ ਤੋਂ ਸ਼ਾਇਦ ਕਿਰਪਾ ਹੀ ਹੋਊਗਾ। ਮੱਧਮਾ ਜਾਪ, ਹੁਣ ਆਵਾਜ਼ ਨਹੀਂ ਆਉਂਦੀ, ਬੁੱਲ ਵੀ ਨਹੀਂ ਹਿਲਦੀ, ਜਵਾਨ ਹਿਲਦੀ ਪਰ ਜਾਪ ਕੰਠ 'ਚ ਚਲਾ ਗਿਆ, ਅਕੰਠ। ਇਹ ਸਿਮਰਨ ਦੀ ਦੂਸਰੀ ਅਵਸਥਾ ਹੈ, ਮੱਧਮਾ ਜਾਪ ਕੰਠ ਵਿੱਚ ਚਲਾ ਗਿਆ। ਇੱਕ ਗਿਆਨੀ ਸਰਦਾਰਾ ਸਿੰਘ ਜੀ ਹੋਏ ਨੇ। ਆ ਜਿਹੜੀ ਦੂਜੀ ਅਵਸਥਾ ਨਾ ਜਾਪ ਕੰਠ ਵਿੱਚ, ਇਸ ਬਾਰੇ ਉਹਨਾਂ ਦੇ ਬਚਨ ਨੇ। ਉਹ ਲਿਖਦੇ ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ, ਅੰਮ੍ਰਿਤ ਵੇਲੇ ਉੱਠ ਕੇ ਭਾਵੇਂ ਕੁਝ ਮਿੰਟ ਵਾਹਿਗੁਰੂ ਵਾਹਿਗੁਰੂ ਕਹਿ। ਸੁਣੇ ਹੁਣ, ਅੰਮ੍ਰਿਤ ਵੇਲੇ ਉੱਠ ਕੇ ਭਾਵੇਂ ਕੁਝ ਮਿੰਟ ਵਾਹਿਗੁਰੂ ਵਾਹਿਗੁਰੂ ਕਹਿ, ਇੱਕ ਦਿਨ ਆਪੇ ਆ ਜਾਏਗਾ ਨਾਮ ਤੇਰੇ ਕੰਠ ਵਿੱਚ ਵਸ ਜਾਵੇ। ਆਖੋ ਸਤਨਾਮ, ਬੈਖਰੀ ਤੋਂ ਆਪੇ ਮਦਮਾ ਚ ਆ ਜਾ, ਇੱਕ ਦਿਨ ਆਏਗਾ ਨਾਮ ਆਪੇ ਤੇਰੇ ਕੰਠ ਵਿੱਚ ਵਸ ਜਾਏਗਾ। ਤੁਹਾਡੇ ਮੇਰੇ ਪਿਆਰੇ ਭਾਈ ਵੀਰ ਸਿੰਘ, ਆਖੋ ਸਤਨਾਮ, ਆ ਜਿਹੜੀ ਮੱਧਮਾ ਦੂਜੀ ਅਵਸਥਾ ਕੰਠ ਜਾਪ ਪ੍ਰਲੌਂਗ ਜਾਪ ਮੱਧਮਾ, ਭਾਈ ਵੀਰ ਸਿੰਘ ਜੀ ਦੇ ਵੀ ਇਸ ਬਾਰੇ ਬਚਨ ਨੇ। ਉਹ ਲਿਖਦੇ ਨੇ ਕਹਿੰਦੇ ਪਹਿਲੇ ਨਾਮ ਰਸਨਾ ਨਾਲ ਜਪਣਾ। ਆਖੋ ਸਤਨਾਮ, ਕਹਿੰਦੇ ਪਹਿਲੇ ਨਾਮ ਰਸਨਾ ਨਾਲ ਜਪਣਾ ਫਿਰ ਆਪੇ ਹੇਠਾਂ ਉਤਰ ਜਾਏਗਾ। ਸੁਣੇ ਹੁਣ, ਭਾਈ ਵੀਰ ਸਿੰਘ ਜੀ ਗੁਰਮੁਖ ਸਿੱਖਿਆ ਕਿਤਾਬ ਵੀ ਲਿਖਦੇ, ਪਹਿਲੇ ਨਾਮ ਰਸਨਾ ਨਾਲ ਜਪਣਾ ਫਿਰ ਆਪੇ ਹੇਠਾਂ ਉਤਰ ਜਾਏਗਾ। ਥੱਲੇ ਉਹਨਾਂ ਇੱਕ ਲੈਨ ਪਾਈ ਹੈ, ਕਹਿੰਦੇ ਜਿਵੇਂ ਰੋਟੀ, ਜਿਵੇਂ ਰੋਟੀ ਮੂੰਹ ਨਾਲ ਖਾਈ ਦੀ ਏ ਫਿਰ ਗਲੇ ਰਾਹੀਂ ਆਪੇ ਹੇਠਾਂ ਉਤਰ ਜਾਂਦੀ ਏ, ਇਸ ਤਰ੍ਹਾਂ ਹੀ ਪਹਿਲੇ ਰਸਨਾ ਨਾਲ ਜਪਣਾ ਫਿਰ ਜਪਦਿਆਂ ਜਪਦਿਆਂ ਆਪੇ ਹੀ ਕੰਠ ਰਾਹੀਂ ਹੇਠਾਂ ਉਤਰ ਜਾਂਦਾ। ਆਖੋ ਸਤਨਾਮ,
संगत विच हर तरह का स्रोता बैठा। ये जिहड़ा दूजी अवस्था है नाम की मधमा जाप कंठ चला गया है। मैं गुरु साहब नूं बेनती की, मैं क्या महाराज कोई पंक्ति दे दिओ वी कोई इहो जिहा बंदा हो गुरु ग्रंथ साहब च यह अवस्था लिखी है वी कंठ लई कंठ बारे भी जाप हुण रसना तो कंठ च चला गया। ते एक बारी वीर बोलियो एक बारी भैणा मंगिया है जेड़े तुहाडे जो बैखरी अवस्था च होण फिर मंगिया है। महाराज वो दिन कदों आएगा मेरा कंठ वाहिगुरू वाहिगुरू मेरा कंठ वाहिगुरू वाहिगुरू कहण विच भिज जावे रसिया जावे। एक बार वीर बोलियो ताकि मोर लग जाए मेरे सतगुरु गुरु ग्रंथ साहब जी की ये मंग भी है कंठ बारे जानना भी दिता है। हर नानक हर नानक कंठ मंझारे मेरा कंठ भिओंदे मारा है। कोई ना समझे हो जे भी रसगुल्ला वेख्या हुण रसगुल्ले दे विच वेखो वो जिहड़ा रस है ना ओतपोत होया पिया भिजिया पिया हुण पहले तो रसगुल्ले कढ दे उतर बाद च रसे च पा हूँ तुम चिमचे ना भी तोड़ोगे थोड़ा रस बाहर आऊगा मुख च भी पाओगे रसगुल्ला वखरा रस वखरा उहदे विच भिज गया। एक कलगियां वाले अज इन्नी संगत वीरवार आउंदी है या घरां च बह के इस समागम नूं बड़े प्यार दे नाल हाजरियां भरदी है। कृपा करो जिहड़ा पहली अवस्था बैखरी च मदमा च लै जाओ कंठ जाप च लै जाओ मेरा कंठ तेरे वाहिगुरु जपण च रसिया जा रहा है भिजिया जा
जिनका पौड़ कछ न बिचारे नाम रतन सुन जप जप जीवा हर नानक कंठ मझारे हर नानक कंठ मझारे दूजी अवस्था है ना मधमा कंठ जा कई जगह परलोंग जा तुहाडे सुनण वाला बचन जे उन्हां दा रसाला आत्म मार्ग आप दे जोला बदल गए। संत मरियाम सिंह रतवाड़े वाले महापुरशां दा ये दूजे सिमरन की दूजी अवस्था मधमा कंठ जाप बारे बचन ने वह लिखते कहते जाप जदों कंठ विच चला जांदा है ते इहदा महात्म दस गुणा वध जांदा है। आखो सतनाम हां हुण तुसीं कह रहे हो ना वाहिगुरु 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 ते हुण आवाज नहीं आ रही बोल नहीं हिल रहे जाप कंठ च चला गया तो तुसी एक करी वाहिगुरु कहोगे दस वारी वाहिगुरु कहण दा मातम तुहाडी झोली च पैना शुरू हो जाएगा। जदों ये दूजी वस्था च जाप कंठ च चला जाए एक होर गुरमुख प्यारी रूप उन्हां दे भी बचन ने कहिंदे लंबे अभ्यास पिछों रसना दा जाप बंद हो जांदा है ते कंठ विच्चों अपने आप शब्द उचारण होने लग पैंदा। आखो सतनाम एक होर बड़ी गुरमुख रूह दा ये दूजे जाप बारे बचन है कहिंदे जीव दे बोलण जीव दे बोलण ते उचारण तो बिना जदों तुहाडा कंठ बोल रहा होवे समझो गुरु दूजी अवस्था विच लै गया है। आखो सतनाम हुण एक होर बचन करके समाप्ति ए सिमरन की दूजी अवस्था दी जाप कंठ विच चला गया वो बड़ा प्यारा बचन है और हैगा किदा संत अत्र सिंह मस्तवाणिया ने आखो साधना उस तो पहले एक करी फिर झोली अड लीए हर नानक कंठ मझारे ਤਜ ਗੋਪਾਲ ਜੋ ਆਣ ਲਾਗੇ ਬੜੀ ਪਿਆਰੀ ਪੰਕਤੀ ਹੈ ਕੋਈ ਤੁਹਾਨੂੰ ਮਿਹਣਾ ਮਾਰਦੇ ਸੰਗਤ ਕਿਉਂ ਜਾਂਦੇ ਤਜ ਗੋਪਾਲ ਜੋ ਆਣ ਲਾਗੇ ਜਿਹੜੇ ਨਾਮ ਨਾਲ ਨਹੀਂ ਜੁੜ ਰਹੇ ਤਜ ਗੋਪਾਲ ਗੋਪਾਲ ਨਾਲ ਨਹੀਂ ਜੁੜ ਰਹੇ ਤਜ ਗੋਪਾਲ ਜੋ ਆਣ ਲਾਗੇ ਸੇ ਪੋ ਪ੍ਰਕਾਰੀ ਰੋਤ ਰੋਤ ਕਹਿੰਦੇ ਰੋਣਾ ਜਿਹੜੇ ਨਾਮ ਛੱਡ ਕੇ ਹੋਰ ਦੂਜੇ ਬੰਨੇ ਨੂੰ ਅਹਿਮੀਅਤ ਦੇ ਰਹੇ ਨੇ ਉਹ ਇੱਕ ਤਰ੍ਹਾਂ ਦਾ ਰੋਣਾ ਨਹੀਂ ਰੋਂਦੇ ਬੜੇ ਪ੍ਰਕਾਰ ਦੇ ਰੋਣੇ ਉਹਨਾਂ ਦੀ ਜ਼ਿੰਦਗੀ 'ਚ ਆ ਜਾਂਦੇ ਤਜ ਗੋਪਾਲ
ਜੇ ਆਣ ਲੱਗੇ ਸੇ ਬਹੁ ਪ੍ਰਕਾਰੀ ਰੋਤ ਕਰ ਜੋੜ ਨਾਨਕ ਦਾਨ ਮੰਗੇ ਕਰ ਜੋੜ ਨਾਨਕ ਦਾਨ ਮੰਗੇ ਹਰ ਰੱਖੋ ਮੰਗਿਆ ਜੀ ਕਰ ਜੋੜ ਨਾਨਕ ਦਾਨ ਮੰਗੇ ਹਰ ਰੱਖੋ ਕੰਠ ਪਰੋਤ ਹਰ ਰੱਖੋ ਕੰਠ ਪਰੋਤ ਹਰ ਨਾਨਕ ਕੰਠ ਜਿੰਨੀ ਸੰਗਤ ਬੈਠੀ ਜਵੋ ਸਿੰਘ ਜੀ ਮਸਤ ਬਣਿਆ ਜ਼ਿਕਰ ਕਿਹੜੀ ਜਗ੍ਹਾ ਦਾ ਮਸਤੂਆਣੇ ਉੱਥੇ ਜਿਹੜੀ ਜਗ੍ਹਾ ਦਾ ਜ਼ਿਕਰ ਹੈ ਗੁਰਦੁਆਰਾ ਗੁਰਸਾਗਰ ਸਾਹਿਬ ਮਸਤੂ ਸੰਤ ਅਤਰ ਸਿੰਘ ਜੀ ਦੇ ਮੇਨ ਸੇਵਕਾਂ ਚ ਹੋਏ ਨੇ ਸੰਤ ਤੇਜਾ ਸਿੰਘ ਕਹਿੰਦੇ ਉਹ ਆਏ ਗੁਰਦੁਆਰਾ ਗੁਰਸਾਗਰ ਸਾਹਿਬ ਮਸਤੂਆਣੇ ਰਹਿਰਾਜ ਸਾਹਿਬ ਦਾ ਪਾਠ ਹੋਇਆ ਸੋਧਾਂ ਦੇ ਦੀਵਾਨ ਲੱਗੇ ਹੁਣ ਕਿਤੇ ਮੁਰਸ਼ਦ ਦਾ ਮਨ ਆ ਗਿਆ ਸੰਤ ਅਤਰ ਸਿੰਘ ਜੀ ਮੁਰਸ਼ਦ ਸੀ ਸੰਤ ਤੇਜਾ ਸਿੰਘ ਜੀ ਕਹਿੰਦੇ ਸੋਧਰ ਦੇ ਦੀਵਾਨ ਮਗਰੋਂ ਸੰਤ ਅਤਰ ਸਿੰਘ ਜੀ ਸੰਤ ਤੇਜਾ ਸਿੰਘ ਜੀ ਨੂੰ ਇਕਾਂਤ 'ਚ ਲੈ ਗਏ ਇਕਾਂਤ 'ਚ ਲਿਜਾ ਕੇ ਤੇ ਸਿਮਰਨ ਦੀਆਂ ਜੁਗਤੀਆਂ ਅਵਸਥਾ ਬਾਰੇ ਕੁਝ ਦੱਸਿਆ ਸੇਵਕ ਨੂੰ ਸੰਤ ਤੇਜਾ ਸਿੰਘ ਰਾਤ ਬੀਤ ਗਈ ਸਵੇਰੇ ਆਸਾ ਜੀ ਦੀ ਵਾਰ ਦੇ ਦੀਵਾਨ ਲੱਗੇ ਕਹਿੰਦੇ ਆਸਾ ਜੀ ਦੀ ਵਾਰ ਦੇ ਦੀਵਾਨ ਤੋਂ ਬਾਅਦ ਸੰਤ ਅਤਰ ਸਿੰਘ ਜੀ ਕਹਿਣ ਲੱਗੇ ਜਿਹੜਾ ਰਾਤੀ ਤੁਹਾਨੂੰ ਦੱਸਿਆ ਸਾਰੀ ਸੰਗਤ ਨੂੰ ਵਿਆਖਿਆ ਕਰ ਦਿਓ ਆਖੋ ਸਤਨਾਮ ਜਿਹੜਾ ਰਾਤੀ ਤੁਹਾਨੂੰ ਦੱਸਿਆ ਉਹ ਸਾਰੀ ਸੰਗਤ ਨੂੰ ਵਿਆਖਿਆ ਕਰਦਾ
ਹੁਣ ਉਹਦੇ ਚੋਂ ਦਾਸ ਨੇ ਉਹਨਾਂ ਕਿੱਸਾ ਲਿਆ ਜਿਹਦਾ ਅੱਜ ਨਾਲ ਤਲਕ, ਬਾਕੀ ਨਾਲਾਂ ਲਾਈ ਜਾਣਗੇ ਜਿਉਂ ਜਿਉਂ ਪ੍ਰਕਰਨ ਅੱਗੇ ਜਾਏ। ਸੰਤ ਤੇਜਾ ਸਿੰਘ ਜੀ ਖਲੋ ਗਏ, ਜਦੋਂ ਖਲੋ ਗਏ ਉਹਨਾਂ ਨੇ ਇੱਕ ਇਹ ਜਿਹੜੀ ਅੱਜ ਚੱਲ ਰਿਹਾ ਨਾ ਕੰਠ ਜਾ ਮਧਮਾ, ਦੋ ਤਿੰਨ ਲਾਈਨਾਂ ਵਿੱਚ ਇਹਦੇ ਬਾਰੇ ਸੰਤ ਅਤਰ ਸਿੰਘ ਜੀ ਦੀ ਰਾਤ ਦੀ ਦੱਸੀ ਹੋਈ ਸੋਝੀ ਜੁਗਤੀ ਬੋਲੀ, ਉਹ ਜਿਹੜੇ ਬੋਲ ਬੋਲੇ ਅੱਜ ਜਿਹੜੇ ਦੂਜੀ ਅਵਸਥਾ ਦਾ ਜ਼ਿਕਰ ਹੋ ਰਿਹਾ ਮਧਮਾ, ਉਹ ਲਫ਼ਜ਼ ਸੀ ਕਹਿੰਦੇ ਹੋਠ ਬੰਦ ਹੋਣ। ਆਖੋ ਸਤਨਾਮ। ਆ ਹੋਠ ਕਹਿੰਦੇ ਬੁੱਲਾਂ ਨੂੰ, ਆ ਮਧਮਾ ਅਵਸਥਾ ਕੰਠ ਜਾਪ। ਸੰਤ ਤੇਜਾ ਸਿੰਘ ਜੀ, ਸੰਤ ਅਤਰ ਸਿੰਘ ਜੀ ਦੇ ਸੁਣਾਏ ਬਚਨ ਬੋਲੇ ਹੋਰ ਜਿਕਰ ਤੇ ਬਹੁਤ ਲੰਬਾ। ਮੁਰਸ਼ਦ ਦੀ ਗੱਲ ਬੋਲਣ ਲੱਗੇ ਸੀ, ਉਸ ਤੋਂ ਪਹਿਲੇ ਕੁਝ ਉਹਨਾਂ ਦੇ ਹੋਰ ਬਚਨ ਵੀ ਕਿ ਜਿਵੇਂ ਸੰਗਤ ਵਿੱਚ ਪਤਾਸੇ ਵੰਡ ਦਈਏ, ਦੇਗ ਵੰਡ ਦਈਏ, ਸਭ ਦਾ ਮੂੰਹ ਮਿੱਠਾ ਹੋ ਜਾਂਦਾ। ਉਹ ਕਹਿਣ ਲੱਗੇ ਜੋ ਸੰਤ ਅਤਰ ਸਿੰਘ ਜੀ ਨੇ ਰਾਤੀ ਦੱਸਿਆ ਮੈਂ ਉਹਨਾਂ ਦਾ ਦੱਸਿਆ ਸੁਣਾਉਣ ਲੱਗਾ ਵਾਂ, ਬੰਦਗੀ ਬਾਰੇ ਸਿਮਰਨ ਬਾਰੇ। ਪਤਾਸੇ ਮੁੱਖ ਮਿੱਠਾ ਕਰਦੇ ਨੇ, ਇਹ ਜਿਹੜਾ ਹੁਣ ਦੱਸਣ ਲੱਗਿਆ ਇਹ ਤਨ ਮਨ ਸਭ ਕੁਝ ਮਿੱਠਾ ਕਰਨ ਵਾਲਾ। ਬਚਨ ਬੜੇ ਹੋਰ ਨੇ, ਮੈਂ ਸਿਰਫ ਉਹ ਇਸ਼ਾਰਾ ਲੈ ਰਿਹਾ। ਉਹਨਾਂ ਨੇ ਜਿਹੜਾ ਅੱਜ ਦਾ ਜਾਪ ਹੈ ਨਾ ਮਧਮਾ ਕੰਠ ਵਿੱਚ, ਇਹਦੇ ਬਾਰੇ ਵੀ ਦੱਸਿਆ ਸੰਤ ਅਤਰ ਸਿੰਘ ਜੀ ਦੇ ਰਾਤ ਦੇ ਸਮਝਾਏ ਹੋਏ ਬਚਨ। ਉਹਨਾਂ ਕੀ ਦੱਸਿਆ? ਕਹਿੰਦੇ ਹੋਠ ਬੰਦ ਹੋਣ, ਆ ਬੁੱਲ ਦੋਵੇਂ ਬੰਦ ਹੋਣ। ਕਹਿੰਦੇ ਹੋਠ ਬੰਦ ਹੋਣ ਤੇ ਜੀਭ ਦੀ ਟੀਸੀ, ਆ ਜਿਹੜੀ ਸਾਡੀ ਜਵਾਨ ਹੈ ਨਾ ਇਹਦੀ ਟੀਸੀ ਅਗਲਾ ਹਿੱਸਾ, ਹੋਠ ਬੰਦ ਹੋਣ ਤੇ ਜੀਭ ਦੀ ਟੀਸੀ ਤਾਲੂ ਨਾਲ ਲੱਗੀ ਹੋਵੇ। ਆਖੋ ਸਾਧਨਾ। ਜੋ ਉਹਨਾਂ ਸੁਣਾਇਆ ਲਿਖਿਆ ਜੀ ਤਾਂ ਕਹਿੰਦੇ ਹੋਠ ਬੰਦ ਹੋਣ, ਜਵਾਨ ਦੀ ਟੀਸੀ ਤਾਲੂ ਨਾਲ ਲੱਗੀ ਹੋਵੇ ਤੇ ਹੌਲੀ ਹੌਲੀ ਕੰਠ ਵਿੱਚ ਵਾਹਿਗੁਰੂ ਵਾਹਿਗੁਰੂ ਉਚਾਰਨ ਹੋਈ ਜਾਵੇ, ਇਸ ਅਵਸਥਾ ਨੂੰ ਮਧਮਾ ਜਾਪ ਕਹਿੰਦੇ। ਆਖੋ ਸਤਨਾਮ। ਹੋਠ ਬੰਦ ਹੋਣ, ਜਵਾਨ ਦੀ ਟੀਸੀ ਤਾਲੂ ਨੂੰ ਲੱਗੀ ਹੋਵੇ ਤੇ ਕੰਠ ਹੌਲੀ ਹੌਲੀ ਵਾਹਿਗੁਰੂ ਵਾਹਿਗੁਰੂ ਉਚਾਰੀ ਜਾਵੇ, ਇਸ ਅਵਸਥਾ ਨੂੰ ਮਧਮਾ ਜਾਪ ਕਹਿੰਦੇ। ਆਖੋ ਸਤਨਾਮ। ਇਹ ਸਿਮਰਨ ਦੀ ਦੂਜੀ ਅਵਸਥਾ, ਤੁਸੀਂ ਜਿੰਨੀ ਸੰਗਤ ਚੱਲਣਾ ਸ਼ੁਰੂ ਤੋਂ ਪੈਂਦਾ ਮਾਫ਼ੀ ਦੇਣੀ, ਹੁਣ ਅਗਲੀਆਂ ਅਵਸਥਾ ਆਉਣਗੀਆਂ। ਪਰ ਜੇ ਕੋਈ ਪਹਿਲੀ ਅਵਸਥਾ 'ਚ ਹੋਵੇ ਕਬੀਰ ਕੇਸੋਂ ਕੇਸੋਂ ਲੱਗੇ ਰਹੋ, ਹਾਕਾ ਮਾਰੀ ਜਾਓ, ਇੱਕ ਦਿਨ ਆਪੇ ਸੁਣੇ ਜੋ ਪਿਛਲੀ ਵਾਰੀ ਸਰਵਣ ਕੀਤੀ। ਅਤੇ ਅੱਜ ਦੂਸਰੀ ਅਵਸਥਾ ਮਧਮਾ ਜਾਪ ਕੰਠ ਜਾਪ ਪ੍ਰਲੌਂਗ ਜਾਪ, ਜਾਪ ਕੰਠ 'ਚ ਚਲਾ ਗਿਆ। ਜਿਹੜੇ ਇੱਥੇ ਵੀ ਹੋਵੋ ਅਰਦਾਸ ਕਰਿਓ ਵਾਹਿਗੁਰੂ, ਜੋ ਅਗਲੀ ਵਾਰੀ ਹੁਣ ਸਿਮਰਨ ਦੀ ਤੀਜੀ ਅਵਸਥਾ ਤੁਸੀਂ ਸਾਂਝੀ ਕਰਾਉਣੀ, ਕਿਰਪਾ ਕਰਨੀ ਸਬਜ਼ੀ ਮੰਡੀ, ਸਬਜ਼ੀ ਵਿਖਾਉਣੀਆਂ ਨੇ ਕਿਹੜੀ ਲੈਣੀ ਤੇ ਕਿਹੜੀ ਕੀ ਪਾਏ। ਆ ਰੈਡੀਮੇਡ ਦੇ ਮੋਲ ਤੇ ਚਲ ਜਾਓ ਤੇ ਉਹਨੇ ਕੱਪੜੇ ਹੀ ਵਿਖਾਉਣੇ। ਆ ਜਿਹੜਾ ਸਤਸੰਗ ਜਾਂਦੇ ਹੋ ਇੱਥੇ ਤੇ ਪਰਮੇਸ਼ਰ ਦੇ ਨਾਮ ਦੀ ਗੱਲ ਹੀ ਹੋਣੀ ਹੈ, ਕਿਵੇਂ ਇਹ ਨਾਮ ਦੀਆਂ ਵਸਤਾਂ ਸਾਡੀ ਝੋਲੀ 'ਚ ਵੀ ਪੈ ਜਾਣੀਆਂ। ਮਧਮਾ ਜਾਪ ਕੰਠ ਜਾਪ ਸਰਵਣ ਕੀਤਾ, ਗੁਰੂ ਕਿਰਪਾ ਕਰੇ ਮਿਹਰ ਕਰੇ, ਅਰਦਾਸ ਕਰੋ ਨਾਮ ਨਾਲ ਸਾਰੇ ਜੁੜੀਏ। ਇਹ ਅੰਦਰੋਂ
ਬੇਨਤੀਆਂ ਦਾ ਸ਼ਬਦ ਜੋ ਆਪਾਂ ਸਾਰੇ ਇਸ ਪ੍ਰਕਰਨ ਦਾ ਆਧਾਰ ਬਣਾਇਆ, ਸਾਰੇ ਅਰਦਾਸ ਕਰਿਓ ਜੀ ਇਸ ਸ਼ਬਦ ਦੁਆਰਾ, ਮੇਰੀ ਵੀ ਆਪਣੀ ਵੀ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਮਹਾਂਪੁਰਸ਼ਾਂ ਅਤੇ ਸਿੰਘ ਸਾਹਿਬਾਨ ਜੀ ਦੀ ਆਸੀਸ ਸਦਕਾ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ ਅਤੇ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰੱਸਟ ਚੈਰੀਟੇਬਲ ਵੱਲੋਂ ਬੰਦੀ ਛੋੜ ਦਿਵਸ ਨੂੰ ਸਮਰਪਿਤ 34ਵਾਂ ਸਲਾਨਾ ਗੁਰਮਤ ਸਮਾਗਮ ਮਿਤੀ 30 ਸਤੰਬਰ ਤੋਂ 2 ਅਕਤੂਬਰ 2017 ਤੱਕ ਬੀਬੀ ਕੌਲਾਂ ਜੀ ਭਲਾਈ ਕੇਂਦਰ ਤਰਨ ਤਾਰਨ ਰੋਡ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕਰਵਾਇਆ ਜਾ ਰਿਹਾ ਹੈ। ਮੁੱਖ ਸਮਾਗਮ ਮਿਤੀ 2 ਅਕਤੂਬਰ ਨੂੰ ਸਵੇਰੇ 8 ਵਜੇ ਤੋਂ ਦੁਪਹਿਰ 2 ਵਜੇ ਤੱਕ ਹੋਵੇਗਾ, ਜਿਸ ਵਿੱਚ ਕਵੀ ਦਰਬਾਰ, ਕੀਰਤਨ ਦਰਬਾਰ ਤੋਂ ਇਲਾਵਾ 13 ਸਾਬਤ ਸੂਰਤ ਲੋੜਵੰਦ ਬੱਚੇ ਬੱਚੀਆਂ ਦੇ ਆਨੰਦ ਕਾਰਜ ਵੀ ਹੋਣਗੇ। ਹਰੇਕ ਬੱਚੇ ਬੱਚੀ ਨੂੰ ਜ਼ਰੂਰੀ ਸਮਾਨ ਤੋਂ ਇਲਾਵਾ 180 ਲੀਟਰ ਦਾ ਫਰਿੱਜ ਵੀ ਦਿੱਤਾ ਜਾਵੇਗਾ। ਜ਼ਰੂਰੀ ਬੇਨਤੀ, ਲੋੜਵੰਦ ਅੰਮ੍ਰਿਤਧਾਰੀ ਜਾਂ ਗੁਰਸਿੱਖ ਸਾਬਤ ਸੂਰਤ ਪਰਿਵਾਰ ਜਿਨ੍ਹਾਂ ਦੇ ਰਿਸ਼ਤੇ ਪਹਿਲਾਂ ਹੀ ਆਪਸ ਵਿੱਚ ਤੈਅ ਹੋਏ ਹਨ, ਕੇਵਲ ਉਹੀ ਪਰਿਵਾਰ ਇਹਨਾਂ ਨੰਬਰਾਂ ਤੇ ਸੰਪਰਕ ਕਰਨ ਦੀ ਕਿਰਪਾਲਤਾ ਕਰਨਾ ਜੀ। 98-765-25-828, 98-765-25-829।